ने कणकां नूं तबाह करता, कदे मीह ने कणकां नूं तबाह करता, कदे नेरियां झुल्लियां। ते अज जिहड़ी असीं तुहानूं एक खबर दिखा रहे हैं, एक वड्डी खबर आ, बहुत वड्डी खबर आ, क्योंकि किसान दी सदरां दे नाल पाली हुई फसल नूं अग लग गई आ। किले मन के चल नुकसान नहीं गई 8 किले ਦਾ ਨੁਕਸਾਨ ਹੈ ਜੀ। 8-9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਹੈ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ रूबरू करते हैं। जोड़ा ये किसानों का दर्द होंदा, बेशक किसान खुदकुशियां करके मरते हैं, बेशक किसानों की सदरां दे नाल पालियां फसलों नूं अग्गां लग जांदियां ने, तां बेशक वो किसानों के उपर मौसम की जिहड़ी मार हुंदी आ वो पै जांदी आ। कदे गड़ियां ने कणकां नूं तबाह करता, कदे मीह ने कणकां नूं तबाह करता, कदे नेरियां झुल्लियां। ते अज जिहड़ी असीं तुहानूं एक खबर दिखा रहे हैं, एक वड्डी खबर आ, बहुत वड्डी खबर आ, क्योंकि किसान की सदरां दे नाल पाली हुई फसल नूं अग लग गई आ। ये तस्वीर आ, इधरले पासे पूरे का पूरा पिंड खड़ा होया गा, तुसीं देख सकते हो। एक तस्वीर ये पंजाब दी, एक तुहानूं असीं जेकर गल दसीए तां इत्थे एक पंजाब दी जिहड़ी कि सांझ आ वो भी इत्थे देखण नूं मिलदी आ। बेशक ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ बरनाले जिले दे विच फायर ब्रिगेड की जे गल करिए तो 2 फायर ब्रिगेडां ने। तो साडे नाल किसान मौजूद ने, असीं उन्हां नाल गलबात करदे। बापू किन्ने क किल्ले सीगे, किन्ना क नुकसान होयागा? नुकसान तो जी वो घट तो घट 60-65 मन की किले की कणक सी जी, ते 9 किले बहन का घेरा सी। विचों मैं एक ट्राली सिट के 9 किलियां चों सारी 50 मन ला ला 60 मन ला ला, बस वो कणक मंडी सिट के एक गेड़ा। वो हजे राह ही खड़ा ट्रैक्ट, ते जम से बहुत कणक का ज़्यादा ही 60-65 तो घट निकलती नहीं कणक। हाँ जी 8 किले मन के चल नुकसान नहीं गई 8 किले ਦਾ ਨੁਕਸਾਨ ਹੈ ਜੀ। 8-9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਹੈ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ, ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। बिल्कुल। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗੌਰਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ।
ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਬਿਲਕੁਲ ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ, ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਆਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ।
ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਹੈ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਅੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ,
60 ਹਜ਼ਾਰ ਦੀ ਉਹ ਬਣ ਗਈ ਜੀ ਹਾਂ ਤੇ ਕਣਕ ਲਾ ਲਾ ਤੂੰ ਰੇਟ ਲਾ ਲਾ ਕਿੰਨਾ ਬਣ ਜੂ ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ 6-7 ਲੱਖ ਦਾ ਨੁਕਸਾਨ ਹਾਂ ਬਿਲਕੁਲ ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ ਹਾਂ ਜੀ ਆ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ ਹੁਣ ਤੇ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ ਆਹ ਰੰਗੜੇ ਵਿੱਚ ਤਾਂ ਨਹੀਂ ਆਉਣੇ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ 'ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ।
ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੁੱਚ ਕੱਟੀ ਗਏ, ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ
ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ, ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਆ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆ ਪਾਣੇ ਪੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣੇ ਕਾਏ 2-4 ਸਾਲ ਤਾਂ ਲੋਡ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ। ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ। ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ।
ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ, ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਪਰੋੜੇ ਬਣਾਤੇ। ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਆਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ।
ਹਾਂ ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆ ਪਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਉਹ ਫਲ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ, ਜਦੋਂ ਇਹੋ ਜਿਹਾ ਕੋਈ ਹੁੰਦਾਗਾ ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ।
ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ, ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ, ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ, ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ, ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ, ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ, ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰੇ, ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ, ਆਹ ਭਾਣੇ ਬੀਤਾ ਜਾਊਗਾ ਹੈ ਵੀ। ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ।
ਆਹ ਰਗੜੇ ਵੀ ਤਾਂ ਨਹੀਂ ਆਉਣਾ ਸ਼ਾਇਦ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ।
ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ ਜੀ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕੁ ਮਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ, ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਨੂੰ। ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ, ਕੁਲਦੀਪ ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ, ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ। ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ, ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ, ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ। ਗਾਹਾਂ ਜਵਾਕ ਤੋਰਿਆ ਹਜੇ, ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ ਆਹ ਭਾਣੇ ਬੀਤਾ ਜਾਊਗਾ ਹੈ ਵੀ। ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰੰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ
ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ
ਰੂਬਰੂ ਕਰਦੇ ਆ ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ। ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਹੈ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਦੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਵਿਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ, ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ
ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ
ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਬਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ। ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕੁ ਮਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਨੂੰ। ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆਹ ਭਾਣੇ ਪੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ।
ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਬੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ, ਤੇ ਅਸੀਂ ਤਬੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ ਅੱਗ, ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੇ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ, ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ, 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ, 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ ਅੱਗ, ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ, ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ
ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ। ਤੁਸੀਂ ਦੇਖ ਸਕਦੇ ਹੋ ਇੱਕ ਤਸਵੀਰ। ਇਹ ਪੰਜਾਬ ਦੀ ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਹੈ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ। ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਦੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ। ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਆਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਵਿਆਹ ਭਾਣੇ ਬੀਤਾ ਜਾਊਗਾ ਹੈ ਜੀ। ਵਿਆਹ ਤਾਂ ਬਹੁਤ ਵੱਡੇ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ।
ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਾਂ ਟਰਾਲੀ ਕੱਢਦਿਆਂ ਨੂੰ ਫੜ ਗਏ ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ ਜਿਹੜੇ ਕੰਮ ਨੂੰ ਲੱਗੇ ਆ, ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ, 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ, ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ
ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਏ। 8 ਕਿੱਲੇ ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕੁ ਮਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ। ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ। ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ ਆਹ ਭਾਣੇ ਬੀਤਾ ਜਾਊਗਾ ਹੈ ਵੀ। ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ।
ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਹੈ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ, ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ। ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ, 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ
ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰੰਗੜੇ ਵਿੱਚ ਤਾਂ ਨਹੀਂ ਆਉਣੇ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ 4 ਟਰੈਕਟਰ ਬੰਦ ਹੋ ਗਿਆ।
ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋੜਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ, 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ।
ਸਾਰੀ 50 ਮਣ ਲਾ ਲਾ 60 ਮਣ ਲਾ ਲਾ ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ 60 65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ 8 ਕਿੱਲੇ ਦਾ ਨੁਕਸਾਨ ਹੈ ਜੀ 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ ਕਿਵੇਂ ਲੱਗੀ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ ਹੋਰ ਕੋਈ ਤਾਰ ਨਹੀਂ ਕੋਈ ਤੱਪਾ ਨਹੀਂ ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਨੂੰ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ ਬਿਲਕੁਲ ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ ਕੋਈ ਲਾਈਨ ਨਹੀਂ ਇੱਥੇ ਨੇੜੇ ਜੀ ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ ਲਾਈਟ ਹੈ ਨਹੀਂ ਸੀ ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ ਆਹੀ ਵਾਹਣ ਸੀ ਬਿਲਕੁਲ ਹਾਂਜੀ ਤਾਂ ਸੋ ਆਹੀ ਵਾਹਣ ਸੀ ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜੀ ਝਾਤ ਮਾਰਨ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ ਬਜ਼ੁਰਗੋ ਤੁਹਾਨੂੰ ਕੀ ਲੱਗਦਾ ਹੈਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ ਤੂੰ 60 65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ ਤੂੰ ਤਿੰਨ ਹੀ ਲਾ ਲਾ ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ 60 ਹਜ਼ਾਰ ਦੀ ਉਹ ਬਣ ਗਈ ਜੀ ਹਾਂ ਤੇ ਕਣਕ ਲਾ ਲਾ ਤੂੰ ਰੇਟ ਲਾ ਲਾ ਕਿੰਨਾ ਬਣ ਜੂ ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਪਚੱਧ ਵੀ ਨਹੀਂ ਰਿਹਾ 6-7 ਲੱਖ ਦਾ ਹਾਂ ਬਿਲਕੁਲ ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ ਹਾਂ ਜੀ ਆ ਪਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ ਆਹ ਰਗੜੇ ਵਿੱਚ ਤਾਂ ਨਹੀਂ ਆਉਣੇ ਕਾਏ 2-4 ਸਾਲ ਤਾਂ ਲੋਡ ਹੀ ਨਹੀਂ ਆਉਣਾ ਕੰਮ ਹੈ ਇਹ ਗੱਲ ਹੈ ਜੀ ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ ਤਵੀਆਂ ਕਿਉਂ ਪਾਈਆਂ ਨੇ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ ਅਸੀਂ ਵੱਢੀ ਜਾਂਦੇ ਸੀ ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਬੀਆਂ ਪਾ ਲਓ ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ ਤੇ ਅਸੀਂ ਤਬੀਆਂ ਟਰਾਲੀ ਕੱਢਦੇ ਨੂੰ ਫੜ ਗਏ ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ ਤਾਂ ਕੁਦਰਤੀ ਕੰਟਰੋਲ ਹੋ ਗਈ ਨਹੀਂ ਬਹੁਤ ਭੈੜਾ ਹਾਲ ਆ ਜੀ ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ ਹੁਣ ਵੀ ਆਉਣਗੇ ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ
ਕੀ ਗੱਲ ਹੈ ਕੀ ਕਹਾਣੀ ਹੈ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ। ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ, ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ।
8 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਕੁ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਹੈ ਇੱਥੇ ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਨੂੰ। ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਪਰੋੜੇ ਬਣਾਤੇ। ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਹੈ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ।
ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਅੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ। ਤੁਸੀਂ ਦੇਖ ਸਕਦੇ ਹੋ ਇੱਕ ਤਸਵੀਰ। ਇਹ ਪੰਜਾਬ ਦੀ ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ।
ਅੱਗ ਜੀ ਦੇਖੋ ਮਸ਼ੀਨ ਤੋਂ ਮਨ ਚੱਲਦਾ ਵੀ ਮਸ਼ੀਨ ਤੋਂ ਲੱਗੀ ਅੱਗ ਕਿਵੇਂ ਲੱਗੀ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ ਹੋਰ ਕੋਈ ਤਾਰ ਨਹੀਂ ਕੋਈ ਤੱਪਾ ਨਹੀਂ ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਨੂੰ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ ਬਿਲਕੁਲ ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ ਕੋਈ ਲਾਈਨ ਨਹੀਂ ਇੱਥੇ ਨੇੜੇ ਜੀ ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ ਲਾਈਟ ਹੈ ਹੀ ਨਹੀਂ ਸੀ ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ ਆਹੀ ਵਾਹਣ ਸੀ ਬਿਲਕੁਲ ਹਾਂ ਜੀ ਤਾਂ ਸੋ ਆਹੀ ਵਾਹਣ ਸੀ ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜੀ ਝਾਤ ਮਾਰਨ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ ਬਜ਼ੁਰਗੋ ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ ਤੂੰ ਤਿੰਨ ਹੀ ਲਾ ਲਾ ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ 60 ਹਜ਼ਾਰ ਦੀ ਉਹ ਬਣ ਗਈ ਜੀ ਹਾਂ ਤੇ ਕਣਕ ਲਾ ਲਾ ਤੂੰ ਰੇਟ ਲਾ ਲਾ ਕਿੰਨਾ ਬਣ ਜੂ ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ 6-7 ਲੱਖ ਦਾ ਨੁਕਸਾਨ ਹਾਂ ਬਿਲਕੁਲ ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ ਹਾਂ ਜੀ ਆ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ ਆਹ ਰਗੜੇ ਵਿੱਚ ਤਾਂ ਨਹੀਂ ਆਉਣੇ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ ਤਵੀਆਂ ਕਿਉਂ ਪਾਈਆਂ ਨੇ ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ ਅਸੀਂ ਵੱਢੀ ਜਾਂਦੇ ਸੀ ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਬੀਆਂ ਪਾ ਲਓ ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ ਤੇ ਅਸੀਂ ਤਬੀਆਂ ਟਰਾਲੀ ਕੱਢਦੇ ਨੂੰ ਫੜ ਗਏ ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ ਤਾਂ ਕੁਦਰਤੀ ਕੰਟਰੋਲ ਹੋ ਗਈ ਨਹੀਂ ਬਹੁਤ ਭੈੜਾ ਹਾਲ ਆ ਜੀ ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ ਹੁਣ ਵੀ ਆਉਣਗੇ ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ ਕੁਝ ਵੀ ਹੋ ਸਕਦਾਗਾ ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ ਤਾਂ ਹੋਰ ਬਚਤ ਰਹੇਗੀ ਟਰੈਕਟਰ ਮੱਚਣ ਕਰਨੋਂ ਰਹਿ ਗਿਆ ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵਕਤ ਦੀਆਂ ਤਸਵੀਰਾਂ ਨੇ ਬੇਸ਼ੱਕ ਕੋਈ ਅਮੀਰ ਆ ਗਰੀਬ ਆ ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੁਲਦੀਪ ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ ਇਹ ਦਿਖਾ ਦਿੱਤੀਆਂ ਜਾਣ ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ
ਇੱਕ ਸਾਂਝ ਆ ਗਈ ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ। ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਪਰੋੜੇ ਬਣਾਤੇ, ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਉਹ ਫਲ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਅੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ, ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ ਤਿੰਨ ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ। ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ। ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ। ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗ ਗਈ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆ ਪਾਣੇ ਪੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ ਚਾਹ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਹੈ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੁੱਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਇੱਕ ਤਸਵੀਰ। ਇਹ ਪੰਜਾਬ ਦੀ ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ ਤਿੰਨ ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 60,000 ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ। ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ? ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਦੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰਿਆ ਹਜੇ, ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆ ਪਾਣੇ ਪੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰੰਗੜੇ ਵਿੱਚ ਤਾਂ ਨਹੀਂ ਆਉਣੇ, ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ। ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੇ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੁੱਚ ਕੱਟੀ ਦੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਦਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਪਚੱਧ ਵੀ ਨਹੀਂ ਰਿਹਾ। 7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੇ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੁੱਚ ਕੱਟੀ ਦੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ, ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ, ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ, ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ, ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰਿਆ ਹਜੇ, ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ, ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ, ਕਹਿੰਦੇ ਕਿ ਵੀ ਅੱਗ ਲੱਗ ਗਈ। ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ, ਚਲੋ ਹੋਇਆ ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ, ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੁਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ। ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ, ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰਿਆ ਹਜੇ, ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ, ਚਲੋ ਹੋਇਆ ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਆ ਕੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਆ ਕੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੁੱਚ ਕੱਟੀ ਦੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਨ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਨ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਹੈਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਪਚੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਨ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ ਤਿੰਨ ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਆਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਹੈ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਅੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ, ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਨ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਨ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ ਤਿੰਨ ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ, ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋੜਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ 'ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਆ ਕੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ 'ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਆ ਕੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੁੱਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰਿਆ ਹਜੇ, ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ, ਤੇ ਮੈਂ ਆਖਿਆ ਵੀ ਤਬੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਬੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ, ਚਲੋ ਹੋਇਆ ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾਵਾਂ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣਾ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਇੱਕ ਤਸਵੀਰ। ਇਹ ਪੰਜਾਬ ਦੀ ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ ਜਾਣੇ ਕਿ 8 ਹਾਂ 2 ਗੇੜੇ ਆਏ ਨੇ 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ, ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਨ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਨ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ। 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ। ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ, ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ। ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗ ਗਈ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ, ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆ ਪਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਬੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ, ਤੇ ਅਸੀਂ ਤਬੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ, ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣਾ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ, ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਪਚੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੇ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਇੱਕ ਤਸਵੀਰ। ਇਹ ਪੰਜਾਬ ਦੀ ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਨ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਨ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ ਤਿੰਨ ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਪਚੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰਿਆ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਆਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਅੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ।
ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ ਤਿੰਨ ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਨੇ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਆਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰੰਗੜੇ ਵਿੱਚ ਤਾਂ ਨਹੀਂ ਆਉਣੇ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ, ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ, ਚਲੋ ਹੋਇਆ ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੁਲਦੀਪ। ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ, ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ,
ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ 'ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ। ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ 'ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ
ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੁੱਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਹੈਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ, ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ, 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰਿਆ ਹਜੇ, ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ, ਆਹ ਪਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰਗੜੇ ਵਿੱਚ ਤਾਂ ਨਹੀਂ ਆਉਣੇ, ਕਾਏ 2-4 ਸਾਲ ਤਾਂ ਲੋਡ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ, ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ ਅਸੀਂ। ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾਵਾਂ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ, ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ
ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ, ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਬਣਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਬਣਨ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ, ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਗਏ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ, ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਟ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਨੇ, ਹੈ ਹੀ ਨਹੀਂ ਲਾਈਟ ਦਾ, ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ
ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂ ਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਪਰੋੜੇ ਬਣਾਤੇ, ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ। ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ, ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ, ਜਦੋਂ ਇਹੋ ਜਿਹਾ ਕੋਈ ਹੁੰਦਾਗਾ ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ ਉਹ ਆਪਣੇ
ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ ਅੱਗ, ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ, ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ। ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ
ਤਾਂ ਸੋ ਆਹੀ ਵਾਹਨ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਸ਼ਿਕਾਰ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਨ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ, ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆ ਪਾਣੇ ਪੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ, ਆਹ ਰੰਗੜੇ ਵਿੱਚ ਤਾਂ ਨਹੀਂ ਆਉਣੇ, ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ, ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ, ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ, ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੇ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ, ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ, ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ, ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ।
ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ ਅੱਗ, ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ, ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ, ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ। ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ ਜਿਹੜੀ ਅੱਗ ਲੱਗ ਗਈ ਆ ਇੱਥੇ? ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ, ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜੀ। ਬਿਲਕੁਲ ਆ ਦੇ ਲੈਣੇ ਆਪ ਹੀ ਪੂਰਾ ਪਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ
6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ ਆ ਜਾਊਗੀ। ਹਾਂ ਜੀ ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ। ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ। ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ। ਤਾਂ ਕੁਦਰਤੀ ਕੰਟਰੋਲ ਹੋ ਗਈ, ਨਹੀਂ ਬਹੁਤ ਭੈੜਾ ਹਾਲ ਆ ਜੀ। ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ। ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ। ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ ਉਦੋਂ। ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ ਜਿਹੜੇ ਕੰਮ ਨੂੰ ਲੱਗੇ ਆ। ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ। ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ।
ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ, ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਮੈਂ ਵੀ ਉੱਪੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ, ਅੱਗੇ ਇੱਥੋਂ ਵੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਦੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ, ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ। ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕੁ ਮਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ, ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ, ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ, ਤੂੰ ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ।
ਬਾਹਰ ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ ਹਾਂ 6 ਮਹੀਨੇ ਲਾਈ ਜਾਂਦੇ ਆ ਵੀ ਚੱਲ ਕਣਕ ਆ ਗਈ ਆ ਜਾਊਗੀ ਹਾਂ ਜੀ ਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ ਹੁਣ ਤੇ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ ਆਹ ਰੰਗੜੇ ਵਿੱਚ ਤਾਂ ਨਹੀਂ ਆਉਣੇ ਸ਼ਾਇਦ ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ ਇਹ ਗੱਲ ਹੈ ਜੀ ਤਾਂ ਇਦੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਬੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਬਸ ਇਹਦਾ, ਤੇ ਅਸੀਂ ਤਬੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ। ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ। ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ। ਟਰੈਕਟਰ ਮੱਚਣ ਕਰਨੋਂ ਰਹਿ ਗਿਆ, ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ। ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਪਿੱਛੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ। ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਹੈ? ਮੈਂ ਵੀ ਫੜ ਗਿਆ, ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ।
ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਹੈ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ, ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ, ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਅ ਲਾ, ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣਨੀਆਂ ਤੂੜੀ ਦੀਆਂ। 7-60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਆਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ ਵਿਆਹ ਭਾਣੇ ਬੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰੰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ।
ਆਹ ਰਗੜੇ ਵੇ ਤਾਂ ਤਾਰ ਨਹੀਂ ਆਉਣਾ ਸ਼ਾਇਦ ਕਾਏ 2-4 ਸਾਲ ਤਾਂ ਲੋਡ ਹੀ ਨਹੀਂ ਆਉਣਾ ਕੰਮ ਹੈ ਇਹ ਗੱਲ ਹੈ ਜੀ ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦੇ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਐ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੇ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਕ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਝ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ।
ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆ ਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ, ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ ਆਇਆ 9 ਕਿੱਲਿਆਂ ਚੋਂ। ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ। 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕੁ ਮਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ, ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨੂੰ। ਨਹੀਂ ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਗਏ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ। ਲਾਈਟ ਹੈ ਹੀ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ, ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ। 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ, ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ। ਲਾਣਾ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰ ਤੇ। ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਆ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ, ਭਾਣੇ ਬੀਤਾ ਜਾਊਗਾ ਹੈ ਵੀ। ਆਸਾ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤਾਂ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣਾ। ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ
ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਵੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਵੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਵੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ, ਆਉਣਗੇ ਹੁਣ ਵੀ ਆਉਣਗੇ, ਕਾਫੀ ਆਉਣਗੇ ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ, ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ, ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੂਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ। ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ। ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਹੈ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ। ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ
ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇੱਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਇੱਕ ਤਸਵੀਰ ਇਹ ਪੰਜਾਬ ਦੀ, ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ, ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ, ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਤਾਂ ਇਹ ਕਿਸਾਨਾਂ ਦਾ ਕਹਿਣਾ ਹੈ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ, ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ ਹਾਂਜੀ। ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੇ ਲਾਲਾ ਕਣਕ ਭਾਰਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਸਿਰਤੀ, ਗਾਹਾਂ ਜਵਾਕ ਤੋਰੇ ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਆਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ ਆਹ ਭਾਣੇ ਬੀਤਾ ਜਾਊਗਾ ਹੈ ਵੀ। ਆਛਾ ਤਾਂ ਬਹੁਤ ਵੱਡੀਆਂ ਕਰ ਲੈਣੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣੇ, ਕਾਏ 2-4 ਸਾਲ ਤਾਂ ਲੋੜ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ।
ਕਦੋਂ ਕੋ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਕਿਹਾ ਵੀ ਤਬੀਆਂ ਪਾ ਲਓ। ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਬੀਆਂ ਟਰਾਲੀ ਕੱਢਦਿਆਂ ਨੂੰ ਫੜ ਗਏ। ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰੀਏ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਵਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਛ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ, ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਕਿੱਲੇ ਮੰਨ ਕੇ ਚੱਲ ਨੁਕਸਾਨ ਨਹੀਂ ਗਈ, 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਕਮਾਣਾ, ਜਾਣੇ ਕਿ 8 ਹਾਂ 2 ਗੇੜੇ ਆਏ ਨੇ, 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟਰ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਆ ਕੇ ਪਹੁੰਚਿਆ ਜੀ ਇੱਥੇ। ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਟਰੈਕਟਰ ਮੱਚ ਜਾਂਦਾ ਵਿੱਚੇ। ਕੌਣ ਆ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ। ਤਾਂ ਇਸ ਤੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਹਾਂ। ਤਾਂ ਸੋ ਇੰਡੋਜ਼ ਟੀਵੀ ਤੇ ਅਸੀਂ ਤੁਹਾਨੂੰ ਇੱਕ ਵੱਡੀ ਖਬਰ ਦਿਖਾ ਰਹੇ ਹਾਂ। ਕਿਸਾਨਾਂ ਦਾ ਦਰਦ ਆ ਜਿਹੜਾ ਉਹ ਅਸੀਂ ਹਮੇਸ਼ਾ ਤੁਹਾਡੇ ਰੂਬਰੂ ਕਰਦੇ ਹਾਂ। ਜਿਹੜਾ ਇਹ ਕਿਸਾਨਾਂ ਦਾ ਦਰਦ ਹੁੰਦਾ, ਬੇਸ਼ੱਕ ਕਿਸਾਨ ਖੁਦਕੁਸ਼ੀਆਂ ਕਰਕੇ ਮਰਦੇ ਨੇ, ਬੇਸ਼ੱਕ ਕਿਸਾਨਾਂ ਦੀ ਸਦਰਾਂ ਦੇ ਨਾਲ ਪਾਲੀਆਂ ਫਸਲਾਂ ਨੂੰ ਅੱਗਾਂ ਲੱਗ ਜਾਂਦੀਆਂ ਨੇ, ਤਾਂ ਬੇਸ਼ੱਕ ਉਹ ਕਿਸਾਨਾਂ ਦੇ ਉੱਪਰ ਮੌਸਮ ਦੀ ਜਿਹੜੀ ਮਾਰ ਹੁੰਦੀ ਆ ਉਹ ਪੈ ਜਾਂਦੀ ਆ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ, ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ
ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ। ਇਹ ਤਸਵੀਰ ਆ, ਇਧਰਲੇ ਪਾਸੇ ਪੂਰੇ ਦਾ ਪੂਰਾ ਪਿੰਡ ਖੜਾ ਹੋਇਆਗਾ। ਤੁਸੀਂ ਦੇਖ ਸਕਦੇ ਹੋ ਇੱਕ ਤਸਵੀਰ, ਇਹ ਪੰਜਾਬ ਦੀ ਇੱਕ ਤੁਹਾਨੂੰ ਅਸੀਂ ਜੇਕਰ ਗੱਲ ਦੱਸੀਏ ਤਾਂ ਇੱਥੇ ਇੱਕ ਪੰਜਾਬ ਦੀ ਜਿਹੜੀ ਕਿ ਸਾਂਝ ਆ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਆ। ਬੇਸ਼ੱਕ ਉਹ ਪਿੰਡਾਂ ਦੇ ਵਿੱਚ ਨਾ ਬੋਲਦੇ ਹੋਣ, ਪਰ ਜਦੋਂ ਕੋਈ ਅਜਿਹੀ ਘਟਨਾ ਵਾਪਰਦੀ ਆ ਤਾਂ ਇਕੱਠੇ ਹੋ ਜਾਂਦੇ ਨੇ ਇੱਕ ਸਕਿੰਟਾਂ ਦੇ ਵਿੱਚ। ਇੱਥੇ ਸਰਕਾਰਾਂ ਦੀ ਬੜੀ ਵੱਡੀ ਨਲਾਇਕੀ ਆ। ਜੇਕਰ ਅਸੀਂ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਕੋਲ ਬਰਨਾਲੇ ਜ਼ਿਲ੍ਹੇ ਦੇ ਵਿੱਚ ਫਾਇਰ ਬ੍ਰਿਗੇਡ ਦੀ ਜੇ ਗੱਲ ਕਰੀਏ ਤਾਂ 2 ਫਾਇਰ ਬ੍ਰਿਗੇਡਾਂ ਨੇ। ਤਾਂ ਸਾਡੇ ਨਾਲ ਕਿਸਾਨ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਕਿੰਨੇ ਕੁ ਕਿੱਲੇ ਸੀਗੇ, ਕਿੰਨਾ ਕੁ ਨੁਕਸਾਨ ਹੋਇਆਗਾ? ਨੁਕਸਾਨ ਤਾਂ ਜੀ ਉਹ ਘੱਟ ਤੋਂ ਘੱਟ 60-65 ਮਣ ਦੀ ਕਿੱਲੇ ਦੀ ਕਣਕ ਸੀ ਜੀ, ਤੇ 9 ਕਿੱਲੇ ਵਾਹਣ ਦਾ ਘੇਰਾ ਸੀ ਇਹ। ਵਿੱਚੋਂ ਮੈਂ ਇੱਕ ਟਰਾਲੀ ਸਿੱਟ ਕੇ 9 ਕਿੱਲਿਆਂ ਚੋਂ ਸਾਰੀ 50 ਮਣ ਲਾ ਲਾ 60 ਮਣ ਲਾ ਲਾ, ਬਸ ਉਹ ਕਣਕ ਮੰਡੀ ਸਿੱਟ ਕੇ ਇੱਕ ਗੇੜਾ। ਉਹ ਹਜੇ ਰਾਹ 'ਚ ਹੀ ਖੜਾ ਟਰੈਕਟਰ, ਤੇ ਜੰਮ ਸੀ ਬਹੁਤ, ਕਣਕ ਦਾ ਜ਼ਿਆਦਾ ਸੀ, 60-65 ਤੋਂ ਘੱਟ ਨਿਕਲਦੀ ਨਹੀਂ ਸੀ ਕਣਕ। ਹਾਂਜੀ 8 ਕਿੱਲੇ ਮੰਨ ਕੇ ਚੱਲ ਨੁਕਸਾਨੇ ਗਏ। 8 ਕਿੱਲੇ ਦਾ ਨੁਕਸਾਨ ਹੈ ਜੀ। 9 ਕਿੱਲਿਆਂ ਚੋਂ ਮੰਨ ਕੇ ਚੱਲ ਕਿੱਲੇ ਦੀ ਕਣਕ ਵੱਢੀ ਆ 50 ਮਣ, ਜਾਣੇ ਕਿ 8 ਹਾਂ 2 ਗੇੜੇ ਆਏ ਨੇ। 8 ਕਿੱਲੇ ਜਾਣੇ ਸੜ ਕੇ ਜਮਾ ਤਬਾਹ ਹੋ ਗਏ। ਬਈ ਅੱਗ ਲੱਗਣ ਦਾ ਕੀ ਕਾਰਨ ਬਣਿਆ? ਜਿਹੜੀ ਅੱਗ ਲੱਗ ਗਈ ਆ ਇੱਥੇ, ਹਮੇਸ਼ਾ ਹੀ ਜਦੋਂ ਦੇਖਦੇ ਹਾਂ ਸੀਜ਼ਨ ਆਉਂਦਾ ਉਦੋਂ ਅੱਗਾਂ ਲੱਗਦੀਆਂ ਨੇ। ਅੱਜ ਫੇਰ ਇੱਕ ਇਹ ਪਹਿਲੀ ਘਟਨਾ ਦੇਖਦੇ ਹਾਂ ਅਸੀਂ ਬਰਨਾਲੇ ਜ਼ਿਲ੍ਹੇ ਦੀ, ਜਿਹੜੀ ਕਿ ਅੱਗ ਦੀ ਲਪੇਟ ਦੇ ਵਿੱਚ ਕਣਕ ਆਈ ਆ। ਅੱਗ ਜੀ ਦੇਖੋ ਮਸ਼ੀਨ ਤੋਂ ਮੰਨ ਚੱਲਦੇ ਵੀ ਮਸ਼ੀਨ ਤੋਂ ਲੱਗੀ ਅੱਗ। ਕਿਵੇਂ ਲੱਗ ਗਈ ਜਾਣੇ ਵੀ ਲੱਗੀ ਤਾਂ ਮਸ਼ੀਨ ਤੋਂ ਹੀ ਆ, ਹੋਰ ਕੋਈ ਤਾਰ ਨਹੀਂ, ਕੋਈ ਤੱਪਾ ਨਹੀਂ। ਬਾਕੀ ਜਿਹੜੇ ਕੋਈ ਵੀ ਇੱਥੇ ਫੈਬਰਿਕੇਟ ਨਾ ਕੋਈ ਸਰਕਾਰੀ ਕਰਮਚਾਰੀ ਕੋਈ ਨਹੀਂ ਅੱਗੇ ਪਹੁੰਚਿਆ ਜੀ। ਇੱਥੇ ਸਾਰੀ ਸਾਡੇ ਪਿੰਡ ਨੇ ਹੈਲਪ ਕਰੀ ਆ, ਇਹਨਾਂ ਨੇ ਵਿਚਾਰਿਆਂ ਨੇ ਅੱਗ ਬੁਝਾਈ ਆ। ਨਹੀਂ ਬਾਹਰ ਹੋਰ ਵੀ ਪੈ ਜਾਂਦੀ ਜੀ ਇਹਨਾਂ ਨੂੰ ਬਣਾ ਨਹੀਂ ਨੂੰ। ਘੱਟੋ ਘੱਟ ਵੀ ਇੱਥੇ ਸਹਿਣੇ ਤੇ ਜਾ ਕੇ ਸਹਿਣੇ ਤੱਕ ਕਈ ਪਿੰਡਾਂ ਦਾ ਨੁਕਸਾਨ ਹੋਣਾ ਸੀ ਜੇ ਨਾ ਰੁਕਦਾ। ਬਿਲਕੁਲ। ਹਾਂ। ਤਾਂ ਇਹ ਕਿਸਾਨਾਂ ਦਾ ਕਹਿਣਾ ਗਾ ਕਿ ਜਿਹੜੀ ਅੱਗ ਆ ਉਹ ਮਸ਼ੀਨ ਦੇ ਕਰਕੇ ਲੱਗੀ ਆ। ਇੱਥੇ ਕੋਈ ਤੁਹਾਨੂੰ ਦੇਖ ਸਕਦੇ ਹੋ ਕੁਲਦੀਪ, ਇੱਕ ਵਾਰ ਦੂਰ ਕੈਮਰੇ ਦੀ ਝਾਤ ਮਰਵਾ ਦੇ, ਕਿਤੋਂ ਤੱਕ ਕੋਈ ਖੰਭਾ ਨਹੀਂ ਨਜ਼ਰ ਆਊਗਾ, ਕਿਤੋਂ ਤੱਕ ਕੋਈ ਬਿਜਲੀ ਦੀ ਤਾਰ ਨਹੀਂ ਨਜ਼ਰ ਆਊਗੀ। ਕੋਈ ਲਾਈਨ ਨਹੀਂ ਇੱਥੇ ਨੇੜੇ ਜੀ। ਆਹ ਸੋਚ ਕੱਟੀ ਵੇ ਇੱਥੋਂ ਤਾਂ ਵੱਡੇ ਗਏ ਹੈ ਹੀ ਨਹੀਂ, ਲਾਈਟ ਦਾ ਲਾਈਟ ਹੈ ਨਹੀਂ ਸੀ, ਕੋਈ ਲਾਈਟ ਵੀ ਹੈ ਨਹੀਂ ਬੰਦਾ ਜੀ। ਹਾਂ ਜੇ ਗੱਲ ਕਰੀਏ ਇਹਦਾ ਨੁਕਸਾਨ ਹੋਇਆਗਾ, ਹੁਣ ਭਰਪਾਈ ਕਿਵੇਂ ਹੋਊਗੀ ਇਸ ਦੀ? ਇਹ ਤਾਂ ਹੁਣ ਗਵਰਨਮੈਂਟ ਨੂੰ ਚਾਹੀਦਾ ਜੀ ਜੇ ਕੁਛ ਦੇਣ। ਅਸੀਂ ਤਾਂ ਨੀਰੇ ਤੋਂ ਵੀ ਰਹਿ ਗਏ, ਕਣਕ ਤੋਂ ਤਾਂ ਦਿੰਦੇ ਜਮਾਂ। ਇਹੀ ਜਿਹੀ ਤਾਂ ਕਿਤੇ ਹੋਈ ਨਹੀਂ ਸੀ ਸਾਡੇ ਨਾਲ ਜਿਹੜੀ ਆਹ ਹੋ ਗਈ ਹੁਣ ਕਹਾਣੀ। ਆਹੀ ਵਾਹਣ ਸੀ। ਬਿਲਕੁਲ। ਹਾਂਜੀ ਤਾਂ ਸੋ ਆਹੀ ਵਾਹਣ ਸੀ, ਆਹੀ ਜਿਹੜਾ ਕਿ ਨੁਕਸਾਨ ਆ ਇੱਥੇ ਹੋਇਆ। ਤਾਂ ਅਸੀਂ ਇੱਥੇ ਅਪੀਲ ਆਪਦੇ ਵੱਲੋਂ ਵੀ ਕਰਾਂਗੇ, ਜਿਹੜੇ ਲੋਕ ਘਰਾਂ ਦੇ ਵਿੱਚ ਬੋਰੀਆਂ ਸੁੱਟ ਕੇ ਜਾਂਦੇ ਨੇ ਉਹ ਇਸ ਵਾਰ ਇਹਨਾਂ ਕਿਸਾਨਾਂ ਦੇ ਵੱਲ ਥੋੜ੍ਹੀ ਝਾਤ ਮਾਰਨ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆਗਾ, ਜਿਹੜੇ ਕਿਸਾਨਾਂ ਦਾ ਕਿਤੇ ਗੜਿਆਂ ਦੇ ਨਾਲ ਮਾਰ ਪਈ ਆ, ਕਦੇ ਅਜਿਹੀਆਂ ਅੱਗਾਂ ਲੱਗੀਆਂ ਨੇ, ਤਾਂ ਇਹਨਾਂ ਕਿਸਾਨਾਂ ਦੇ ਵੱਲ ਜ਼ਰੂਰ ਝਾਤ ਮਾਰੀ ਜਾਵੇ। ਬਜ਼ੁਰਗੋ, ਤੁਹਾਨੂੰ ਕੀ ਲੱਗਦਾ ਗਾ ਜਿਹੜਾ ਇਹ ਅੱਗ ਦੀ ਲਪੇਟ ਦੇ ਵਿੱਚ ਆਇਆ, ਕਿੰਨਾ ਕੁ ਨੁਕਸਾਨ ਹੋ ਸਕਦਾ ਸੀ ਜੇਕਰ ਤੁਸੀਂ ਨਾ ਇੱਥੇ ਸਾਥ ਦਿੰਦੇ? ਨੁਕਸਾਨ ਤਾਂ ਹੁਣ ਬਹੁਤ ਹੋ ਗਿਆ ਜੀ। ਤੂੰ 60-65 ਕਿਲੋ ਦੀ ਲਾਲਾ ਕਣਕ ਭਾਅ ਲਾ ਦੇਖ ਲੈ ਕੀ ਹੋ ਗਿਆ। ਤੂੜੀ 3500 ਨੂੰ ਦੂਜਾ ਟਰੈਲੀ ਦੀ ਵਿਕਦਾ ਹੁਣ 5 ਸੈਂਕੜੇ ਹੋ ਗਿਆ ਜੀ। 2 ਟਰਾਲੀਆਂ 2.5 ਕਣਕ ਦੀਆਂ ਬਣਦੀਆਂ, ਤੂੰ 3 ਹੀ ਲਾ ਲਾ, ਚੱਲ 2.5 ਤਾਂ ਬਣ ਗਈਆਂ ਤੂੜੀ ਦੀਆਂ, 60 ਹਜ਼ਾਰ ਦੀ ਉਹ ਬਣ ਗਈ ਜੀ। ਹਾਂ ਤੇ ਕਣਕ ਲਾ ਲਾ ਤੂੰ, ਰੇਟ ਲਾ ਲਾ ਕਿੰਨਾ ਬਣ ਜੂ। ਆ ਦੇ ਲੈਣੇ ਆਪ ਹੀ ਪੂਰਾ ਬਰੋੜੇ ਬਣਾਤੇ, ਲਾਣ ਹੋ ਸੀ ਨਾ ਭਣ ਮਾੜਾ ਮੋਟਾ ਅੱਧ ਪਚੱਧ ਵੀ ਨਹੀਂ ਰਿਹਾ। 6-7 ਲੱਖ ਦਾ ਨੁਕਸਾਨ। ਹਾਂ ਬਿਲਕੁਲ। ਤਾਂ 6-7 ਲੱਖ ਤੋਂ ਵੱਧ ਦਾ ਜਿਹੜਾ ਨੁਕਸਾਨ ਆ ਉਹ ਦੱਸਿਆ ਜਾ ਰਿਹਾ ਇਸ ਵਾਹਣ ਦੇ ਵਿੱਚੋਂ ਜਿਹੜੀ ਕਣਕ ਸੀ। ਆਸਾਂ ਕਿੰਨੀਆਂ ਕੁ ਸੀਗੀਆਂ ਇਸ ਦੇ ਉੱਪਰ? ਕੀ ਕਹਿੰਦੇ ਹੁੰਦੇ ਜ਼ਿਮੀਂਦਾਰ ਦੀਆਂ ਬਹੁਤ ਆਸਾਂ ਹੁੰਦੀਆਂ ਨੇ। ਬਾਲੇ ਟੋਏ ਪੱਟੀ ਰੱਖਦੇ ਆ ਇਸ ਦੇ ਛੇਤੀ ਗਾਹਾਂ ਜਵਾਕ ਤੋਰੇ, ਹਜੇ ਆੜਤੀਆਂ ਦੇ ਪੈਸੇ ਨਹੀਂ ਮੁੜੇ ਬਾਹਰ। ਹੱਥਾਂ ਤਾਂ ਬਾਲੀਆਂ ਕਰਦੇ ਇਹਦੀ ਆਹ ਪੈਲੀ ਤੇ ਜੀ। ਹਾਂ 6 ਮਹੀਨੇ ਲਾਈ ਜਾਂਦੇ ਵੀ ਚੱਲ ਕਣਕ ਆ ਗਈ, ਆ ਜਾਊਗੀ। ਹਾਂ ਜੀ ਆਹ ਪਾਣੇ ਪੀਤਾ ਜਾਊਗਾ ਹੈ ਵੀ ਆਸਾਂ ਤਾਂ ਬਹੁਤ ਵੱਡੀਆਂ ਕਰ ਲੈਂਦੇ ਹੁਣ ਆਪਾਂ ਫਸਲ ਤੇ ਜੀ। ਹੁਣ ਤੇ ਇਹਦੇ ਰਗੜੇ ਵਿੱਚ ਤਾਂ ਹੀ ਨਹੀਂ ਆਉਣੇ ਜੀ। ਆਹ ਰਗੜੇ ਵਿੱਚ ਤਾਂ ਨਹੀਂ ਆਉਣੇ, ਕਾਏ 2-4 ਸਾਲ ਤਾਂ ਲੋਡ ਹੀ ਨਹੀਂ ਆਉਣਾ ਕੰਮ ਹੈ। ਇਹ ਗੱਲ ਹੈ ਜੀ। ਤਾਂ ਇਦੋਂ ਬਾਅਦ ਕੁਛ ਬੋਲਣ ਨੂੰ ਨਹੀਂ ਰਹਿ ਜਾਂਦਾ। ਅਸੀਂ ਤੁਹਾਨੂੰ ਇਹ ਤਸਵੀਰ ਆ ਜਿਹੜੀ ਉਹ ਦਿਖਾ ਰਹੇ ਆ। ਇਹ ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਕਿ ਬਾਣਾਂ ਦੇ ਵਿੱਚ ਕਿਉਂ ਬਾੜੇ ਨੇ, ਤਵੀਆਂ ਕਿਉਂ ਪਾਈਆਂ ਨੇ, ਤਾਂ ਤੁਸੀਂ ਦੇਖ ਹੀ ਰਹੇ ਹੋ ਕਿ ਅੱਗ ਲੱਗੀ ਆ ਕਣਕ ਨੂੰ। ਅੱਗ ਜਿਹੜੀ ਫਸਲ ਆ ਜਿਹੜੀ ਸਾਰੀ ਤਬਾਹ ਹੋ ਗਈ ਆ। ਕਦੋਂ ਕੁ ਪਤਾ ਲੱਗਦਾ ਵੀ ਇਹ ਘਟਨਾ ਵਾਪਰ ਗਈ ਆ ਇੱਥੇ? ਅਸੀਂ ਤਾਂ ਜੀ ਆਪ ਨਾ ਸਾਡੇ ਕਪੈਨ ਲੱਗੀ ਵੀ ਸੀ, ਅਸੀਂ ਵੱਢੀ ਜਾਂਦੇ ਸੀ, ਇਹਦੇ ਮਗਰ ਕਣਕ ਦੀ ਟਰਾਲੀ ਪਾਈ ਵੀ ਸੀ ਭਰੀ ਵੀ। ਉੱਥੇ ਘਰੇ ਸਾਡੇ ਜਦੋਂ ਫੋਨ ਗਿਆ ਕਹਿੰਦੇ ਕਿ ਵੀ ਅੱਗ ਲੱਗ ਗਈ ਤੇ ਮੈਂ ਆਖਿਆ ਵੀ ਤਵੀਆਂ ਪਾ ਲਓ।
ਅਸੀਂ ਇਹਨੂੰ ਟਰਾਲੀ ਹੁਣ ਮੂੰਹ ਇੱਧਰਲਾ ਉਲਟ ਪਾਸੇ ਨੂੰ ਕਰਿਆ ਵਾ ਸੀ ਇਹਦਾ, ਤੇ ਅਸੀਂ ਤਾਂ ਟਰਾਲੀ ਕੱਢਦਿਆਂ ਨੂੰ ਫੜ ਗਏ ਅਸੀਂ ਜਦੋਂ ਇੱਧਰ ਧੂੰਆਂ ਦੇਖਿਆ ਦਵਾ ਦਾ, ਤੇ ਅਸੀਂ ਗਰਨ ਟਰਾਲੀ ਦੀ ਕੱਢੀ ਤੇ ਤਬੀਆਂ ਪਾਈਆਂ। ਇੱਥੇ ਆਉਂਦਿਆਂ ਨੂੰ ਵੀ ਲੱਗ ਗਏ ਮੈਨੂੰ 10 ਮਿੰਟ, ਤੇ ਉਦੋਂ ਨੂੰ ਤਾਂ ਅੱਗ ਬਹੁਤ ਦੂਰ ਜਾ ਚੁੱਕੀ ਸੀ, ਤਾਂ ਕੁਦਰਤੀ ਕੰਟਰੋਲ ਹੋ ਗਈ। ਨਹੀਂ ਬਹੁਤ ਭੈੜਾ ਹਾਲ ਆ ਜੀ, ਦੇਖੋ ਕਿੱਥੋਂ ਤੱਕ ਖੇਤ ਮੱਚ ਗਿਆ ਸਾਰਾ। ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ ਨੇ ਆਉਣਗੇ, ਹੁਣ ਵੀ ਆਉਣਗੇ, ਕਾਫੀ ਆਉਣਗੇ, ਇੱਥੇ ਤੁਹਾਡੇ ਤੱਕ ਪਹੁੰਚਣਗੇ, ਉਹਨਾਂ ਨਾਲ ਕੀ ਵਾਰਤਾਲਾਪ ਕੀ ਰੱਖੋਗੇ? ਵਾਰਤਾਲਾਪ ਤਾਂ ਜੀ ਹੁਣ ਸਰਕਾਰਾਂ ਦਾ ਇਹ ਫਰਜ਼ ਹੈਗਾ, ਮਤਲਬ ਜਦੋਂ ਐਡਾ ਵੱਡਾ ਕਿਸਾਨ ਦਾ ਇਹ ਤਾਂ ਗੱਲ ਕਰ ਵੀ ਤੁਸੀਂ ਟਰੈਕਟਰ ਮੱਚ ਜਾਣੇ ਸੀ ਵਿੱਚ, ਕੁਦਰਤੀ ਉਹ ਇੱਕ ਫੋਰ ਟਰੈਕਟਰ ਬੰਦ ਹੋ ਗਿਆ। ਮੈਂ ਉਹਦੇ ਅੰਦਰ ਦੀ ਟਰੈਕਟਰ ਮੋੜਤਾ, ਨਹੀਂ ਤਾਂ ਉਹ ਟਰੈਕਟਰ ਮੱਚ ਜਾਂਦਾ ਵਿੱਚੇ। ਐਡਾ ਵੱਡਾ ਹਾਦਸਾ ਬਹੁਤ ਵੱਡਾ ਹੋ ਸਕਦਾ ਵੀ ਡਰਾਈਵਰ ਵੀ ਉਹ ਫੜ ਗਿਆ ਸੀ ਵਿਚਾਰਾ, ਪਤਾ ਨਹੀਂ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੌਣ, ਮੈਂ ਵੀ ਫੜ ਗਿਆ। ਆਦੇ ਮੇਰੇ ਸਾਰੇ ਸੇਖ ਮਾਰ ਗਿਆ ਇੱਥੇ, ਅੱਗ ਇੱਥੋਂ ਦੀ ਟਰੈਕਟਰ ਦੇ ਥੱਲੇ ਦੀ ਗਈ ਆ ਮੇਰੇ ਇੱਥੋਂ ਤੱਕ ਵੀ ਸਾਰੇ, ਕਿਉਂ ਪਤਾ ਨਹੀਂ ਲੱਗਦਾ ਬੰਦਾ ਫੜ ਜਾਂਦਾ। ਉਦੋਂ ਐ ਹੁੰਦਾ ਵੀ ਛੇਤੀ ਆਪਾਂ ਇਸ ਕੰਮ ਨੂੰ ਕਰਗੇ, ਜਿਹੜੇ ਕੰਮ ਨੂੰ ਲੱਗੇ ਆ ਉਦੋਂ ਪਤਾ ਨਹੀਂ ਵੀ ਕੀ ਗੱਲ ਹੈ ਕੀ ਕਹਾਣੀ ਆ। ਕਈ ਵਾਰ ਤਾਂ ਬੰਦਾ ਵੀ ਆਇਆ ਸੀ ਮੈਨੂੰ ਵੀ ਕੋਈ ਬੰਦਾ ਹੀ ਨਾ ਥੱਲੇ ਆ ਜੀ, ਇੱਥੇ ਕੋਈ ਪਤਾ ਨਹੀਂ ਲੱਗਦਾ ਜੀ ਜਦੋਂ ਇਹੋ ਜਿਹਾ ਕੋਈ ਹੁੰਦਾਗਾ, ਕੁਝ ਵੀ ਹੋ ਸਕਦਾਗਾ। ਗੱਲ ਕਰ ਵੀ ਕੁਦਰਤੀ ਬਾਤ ਜਿਹੜਾ ਹੋਇਆ ਚਲੋ ਹੋਇਆ, ਤਾਂ ਹੋਰ ਬਚਤ ਰਹੇਗੀ, ਟਰੈਕਟਰ ਮੱਚਣ ਕਰਨੋਂ ਰਹਿ ਗਿਆ। ਉਹ ਹੋ ਸਕਦਾ ਬੰਦਾ ਵਿਚਾਰਾ ਉਹ ਤੋਂ ਸੈਲਫ ਨਾ ਵੱਜੇ, ਉਹ ਕੁਦਰਤੀ ਮਾਤਾ ਬਗਾ ਇੱਧਰ ਦੀ ਮੋਰਤੀਆਂ ਅੱਗ ਉੱਥੇ ਰੁਕ ਗਈ, ਨਹੀਂ ਉਹ ਬੰਦਾ ਵੀ ਵਿੱਚੇ ਟਰੈਕਟਰ ਮੱਚਣਾ ਸੀ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਵਕਤ ਦੀਆਂ ਤਸਵੀਰਾਂ ਨੇ। ਬੇਸ਼ੱਕ ਕੋਈ ਅਮੀਰ ਆ ਗਰੀਬ ਆ, ਤਾਂ ਇੱਥੇ ਪੂਰੇ ਦਾ ਪੂਰਾ ਪਿੰਡ ਆ ਜਿਹੜਾ ਉਹ ਖੜਾ ਹੋਇਆ ਵਾ, ਪੂਰੇ ਦੇ ਪੂਰੇ ਪਿੰਡ ਨੇ ਜਿਹੜਾ ਕਿ ਇੱਥੇ ਸਾਥ ਦਿੱਤਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੁਲਦੀਪ, ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪਿੰਡ ਦੀਆਂ ਨੇ, ਇਹ ਦਿਖਾ ਦਿੱਤੀਆਂ ਜਾਣ, ਕਿਉਂਕਿ ਇਹ ਪੰਜਾਬ ਦਾ ਜਿਹੜਾ ਕਿ ਇੱਕ ਸਾਂਝ ਆ ਗਈ। ਇਹ ਪੰਜਾਬ ਦੇ ਵਿੱਚੋਂ ਹੀ ਤੁਹਾਨੂੰ ਜਿਹੜਾ ਭਾਈਚਾਰਾ ਦੇਖਣ ਨੂੰ ਮਿਲੂਗਾ, ਪਰ ਬੜਾ ਕੁਝ ਜਿਹੜਾ ਕਿ ਸਰਕਾਰਾਂ ਦੇ ਵੱਲੋਂ ਸਿਰਜਿਆ ਜਾ ਰਿਹਾ। ਪੰਜਾਬ ਦੀ ਜਿਹੜੀ ਤਸਵੀਰ ਆ ਕੁਝ ਹੋਰ ਬਿਆਨ ਕੀਤੀ ਜਾ ਰਹੀ ਆ, ਪਰ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅੱਜ ਇੱਕ ਕਿਸਾਨ ਦੀ ਜਿਹੜੀ ਕਿ ਪੁੱਤਾਂ ਵਾਂਗੂ ਪਾਲੀ ਫਸਲ ਆ, ਉਸ ਨੂੰ ਅੱਗ ਲੱਗੀ ਆ, ਤੇ ਕਿਸਾਨ ਦੀਆਂ ਸਦਰਾਂ ਦੇ ਉੱਪਰ ਜਿਹੜਾ ਕਿ ਪਾਣੀ ਫਿਰਦਾ ਨਜ਼ਰ ਆਇਆ ਹੈਗਾ। ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰੀਆਂ ਨੇ। ਅੱਜ ਜੇਕਰ ਅਸੀਂ ਗੱਲ ਕਰੀਏ ਤਾਂ ਇੱਥੇ ਇੱਕ ਅਪੀਲ ਇਹ ਵੀ ਕਰਨੀ ਚਾਹਾਂਗੇ ਕਿ ਜਿਹੜੇ ਵੀ ਕਿਸਾਨ ਆਪਣੀ ਫਸਲ ਦੀ ਉਡੀਕ ਕਰ ਰਹੇ ਨੇ, ਜਾਂ ਜਿਹੜੇ ਵੀ ਕਿਸਾਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਪ੍ਰਬੰਧ ਆ, ਤਾਂ ਉਹ ਜ਼ਰੂਰ ਰੱਖਣ। ਇਸ ਜਿਹੜਾ ਕਿ ਆਹ 5-7 ਦਿਨਾਂ ਦੀ ਜਿਹੜੀ ਕਿ ਬਚਤ ਆ, ਉਹ ਆਪਣੇ ਫਸਲਾਂ ਦੀ ਰਾਖੀ ਵੀ ਕਰਨ, ਤੇ ਪਾਣੀ ਜਿਹੜਾ ਕਿ ਭਰ ਕੇ ਰੱਖਣ, ਤਾਂ ਕਿ ਅੱਗ ਦੇ ਉੱਪਰ ਛੇਤੀ ਕਾਬੂ ਪਾਇਆ ਜਾ ਸਕੇ। ਕਿਉਂਕਿ ਇੱਥੇ ਫਾਇਰ ਬ੍ਰਿਗੇਡ ਵੀ ਦੱਸ ਰਹੇ ਸੀ, ਕਹਿੰਦੇ ਕਿ ਬੜੀ ਲੇਟ ਪਹੁੰਚੀ ਆ। ਤਾਂ ਇਹ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਨੂੰ ਅੱਜ ਬਰਨਾਲਾ ਜ਼ਿਲ੍ਹੇ ਮੌੜ ਪਿੰਡ ਦੀਆਂ ਦਿਖਾ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ, ਅਜਿਹੀਆਂ ਕਿਸਾਨਾਂ ਦਾ ਦਰਦ ਆ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਕਦੇ ਗੜਿਆਂ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਮੀਂਹ ਨੇ ਕਣਕਾਂ ਨੂੰ ਤਬਾਹ ਕਰਤਾ, ਕਦੇ ਹਨੇਰੀਆਂ ਝੁੱਲੀਆਂ। ਤੇ ਅੱਜ ਜਿਹੜੀ ਅਸੀਂ ਤੁਹਾਨੂੰ ਇੱਕ ਖਬਰ ਦਿਖਾ ਰਹੇ ਹਾਂ, ਇੱਕ ਵੱਡੀ ਖਬਰ ਆ, ਬਹੁਤ ਵੱਡੀ ਖਬਰ ਆ, ਕਿਉਂਕਿ ਕਿਸਾਨ ਦੀ ਸਦਰਾਂ ਦੇ ਨਾਲ ਪਾਲੀ ਹੋਈ ਫਸਲ ਨੂੰ ਅੱਗ ਲੱਗ ਗਈ ਆ।